तो तुसी सुन रहे प्रोग्राम ਤੇ ਇਸ ਵਕਤ ਮੈਨੂੰ ਬੜੀ ਖੁਸ਼ੀ ਹੈ ਮਹਿਮਾਨ ਸਾਡੇ ਸਟੂਡੀਓ 'ਚ ਪਹੁੰਚ ਚੁੱਕੇ ਨੇ ਅਮਨ ਧਾਲੀਵਾਲ ਅਮਨ ਜੀਆਂ ਨੂੰ ਸਤਿ ਸ਼੍ਰੀ ਅਕਾਲ ਸੋ ਗੁੱਡ ਟੂ ਹੈਵ ਯੂ ਬੈਕ ਅਗੇਨ Oh, thank you and ਸਤਿ ਸ਼੍ਰੀ ਅਕਾਲ to you ਸਤਿ ਸ਼੍ਰੀ ਅਕਾਲ ਸੋ ਅਕਸਰ ਅਸੀਂ ਬਹੁਤ ਵਾਰੀ ਤੁਹਾਡੇ ਨਾਲ ਆਪਣਾ ਸਾਥ ਤਾਂ ਮਿਲਿਆ ਤਾਂ ਕਾਫੀ ਮਾਈ ਰੇਡੀਓ ਸ਼ੁਰੂ ਹੋਣ ਤੋਂ ਵੀ ਪਹਿਲਾਂ ਦਾ ਹੈ I think so ਤੇ ਜੋ I think so I know that I know ਤੇ ਇਹਦੇ ਵਿੱਚ ਜੋ ਸਾਡੀਆਂ ਭਾਵਨਾਵਾਂ ਸਾਡੇ ਵਿਚਾਰ ਸੋ ਭਾਵਨਾਵਾਂ ਫੀਲਿੰਗਸ ਤੇ ਵਿਚਾਰ ਆਰ ਥਾਟਸ ਆਈ ਥਿੰਕ ਕਈ ਵਾਰ ਜਦੋਂ ਅਸੀਂ ਮੈਂਟਲ ਇਸ਼ੂਜ਼ ਦੀ ਗੱਲ ਕਰਦੇ ਉਹਨੂੰ ਕਈ ਵਾਰ ਇੰਟਰਪ੍ਰੀਟ ਸਾਡੀ ਜਦੋਂ ਭਾਸ਼ਾ ਦੇ ਵਿੱਚ ਹੁੰਦਾ ਨਾ ਪੰਜਾਬੀ 'ਚ ਉਹਦੇ ਮਾਇਨੇ ਚੇਂਜ ਹੋ ਜਾਂਦੇ ਇਸ ਤਰ੍ਹਾਂ ਲੱਗਦਾ ਕਿ somebody is crazy ਪਰ ਜੇਕਰ ਅਸੀਂ ਆਪਣੀ ਭਾਵਨਾਵਾਂ ਦੀ ਗੱਲ ਕਰੀਏ ਆਪਣੇ ਜਿਹੜੇ ਵਿਚਾਰਾਂ ਦੀ ਗੱਲ ਕਰੀਏ ਥਾਟਸ ਐਂਡ ਇਮੋਸ਼ਨਸ ਸੋ ਉਹਦੀ ਗੱਲ ਕਰੀਏ ਤੇ ਉਹ ਜ਼ਿੰਦਗੀ ਦਾ ਸਾਡੀ ਦਾ ਬਹੁਤ ਵੱਡਾ ਹਿੱਸਾ ਹੈ ਤੁਸੀਂ ਕਹਿੰਦੇ ਹੋ ਕਿੰਨਾ ਕੁ ਵੱਡਾ ਹਿੱਸਾ ਮੋਰ ਦੈਨ ਆਰ ਫਿਜ਼ੀਕਲ Well, I mean, ਸਾਡੀ ਸੋਚ ਜੋ ਹੈਗੀ ਆ our feelings, I mean, that's just human nature. ਸਾਡੀ human body ਆਪਾਂ ਕਿੱਦਾਂ control ਕਰ ਸਕਦੇ just generally, physically, ਸਾਡੀ body ਏਦਾਂ ਹੀ ਬਣੀ ਆ, right? So our brain, there's, you know, if we look at the anatomy shows ਕਿ like part of ਜਿਹੜੀ ਸਾਡੀ brain ਆ ਉਹ ਹੈਗੀ emotional part ਜਿਹੜੀ ਸਾਨੂੰ like ਸਾਡੀ feelings ਜਿੱਥੋਂ ਆਉਂਦੀਆਂ ਆ and so to say ਕਿ important ਨਹੀਂ ਹੈਗਾ I think obviously is I would say ਕਿ denial ਹੁੰਦਾ ਆ right ਕਿਉਂਕਿ that's how we respond ਜੋ ਸਾਡੀਆਂ feelings ਜਾਂ emotions ਆ ਆਪਾਂ ਉਹਦੇ ਆਪਾਂ response ਕਰਦੇ ਆ to somebody ਜਿਹਨਾਂ ਆਪਾਂ ਗੱਲ ਕਰਦੇ ਆ or listening ਕੋਈ story ਹੋਵੇ ਜਾਂ ਕੋਈ conflict ਹੋਵੇ ਜਾਂ ਕੋਈ ਤੁਸੀਂ problem solve ਕਰਨੀ ਆ it all comes from like how ਤੁਸੀਂ ਕਿੱਦਾਂ feel ਕਿੱਦਾਂ ਕਰਦੇ ਤੁਹਾਡੀ ਸੋਚ ਕੀ ਹੈਗੀ in that sort of situation I think for me ਮੈਨੂੰ ਇਹਦਾ ਲੱਗਦਾ ਹੁੰਦਾ ਹੈ ਕਿ like ਜੇ ਮੈਂ ਆਪਣੀ community 'ਚ ਦੇਖਾਂ I think enough dialogue ਨਹੀਂ ਹੈਗਾ ਕਿ important ਕਾਹਤੇ ਹੈਗੀਆਂ ਆ why ਆਪਾਂ ਸਾਨੂੰ ਚਾਹੀਦਾ ਹੈ ਕਿ ਗੱਲ ਕਰਨ ਨੂੰ why ਸਾਨੂੰ ਚਾਹੀਦਾ ਹੈ ਕਿ like even I mean I know I'm a counselor so of course you know I know ਕਿ ਥੋੜਾ ਜਿਹਾ ਡਰ ਹੁੰਦਾ ਹੈ ਕਿ talk to somebody else ਜਿਹਨਾਂ ਨੂੰ ਜਾਣਦੇ ਨਹੀਂ ਹੈਗੇ but even ਜੇ ਆਪਾਂ family friends ਨੂੰ ਆਪਾਂ ਦੇਖਦੇ ਆ ਆਪਾਂ ਕੁਛ ਕਹਿਣਾ ਚਾਹੁੰਦੇ ਆ I think ਸਾਨੂੰ ਕੋਈ learning teaching ਨਹੀਂ ਹੈਗੀਆਂ ਆ where ਸਾਨੂੰ ਸਿਖਾ ਸਕਦੇ ਆ ਇਹਦੇ ਵਿੱਚ ਦੋ ਚੀਜ਼ਾਂ ਨੇ ਇੱਕ ਜਿਹੜੀ ਪਹਿਲੀ ਗੱਲ ਆਪਾਂ ਸ਼ੁਰੂ ਕੀਤੀ ਸੀ ਨਾ ਉਹਦੇ ਵਿੱਚ ਇਹ ਕਿ ਇੱਕ ਸਾਡੀਆਂ ਜੋ I think ਜਿਹੜੀਆਂ ਸਾਡੀਆਂ ਭਾਵਨਾਵਾਂ ਤੇ ਸਾਡੀਆਂ ਥਾਟਸ ਹੈ ਜੀ ਉਹਨਾਂ ਨੂੰ ਇੱਕ ਥਾਂ ਇਕੱਠਾ ਕਰ ਦਿੱਤਾ ਜਾਵੇ ਫੀਲਿੰਗਸ ਐਂਡ ਆਰ ਇਮੋਸ਼ਨਸ ਐਂਡ ਆਰ ਥਾਟਸ ਠੀਕ ਹੈ ਜਿਹੜੀ ਸਾਡੀ ਸੋਚ ਹੈ ਤੇ ਸਾਡੀਆਂ ਭਾਵਨਾਵਾਂ ਨੂੰ ਇੱਕ ਥਾਂ ਇਕੱਠਾ ਕਰ ਦਿੱਤਾ ਜਾਵੇ ਮੈਨੂੰ ਲੱਗਦਾ ਹੁੰਦਾ ਜੇਕਰ ਆਪਾਂ ਥੋੜਾ ਜਿਹਾ ਇਮੇਜਿਨ ਕਰਕੇ ਦੇਖੀਏ ਕਿ ਜਿਹੜਾ ਸਾਡਾ ਸਰੀਰ ਹੈ ਇਟਸ ਲਾਈਕ ਅ ਵਹੀਕਲ ਤੇ ਉਹਦੇ ਵਿੱਚ ਜਿਹੜੀ ਗੈਸੋਲੀਨ ਆ ਜਿਹੜਾ ਬਾਕੀ ਸਾਰਾ ਉਹਦੇ ਵਿੱਚ ਹੈਗਾ ਨਾ ਸਿਸਟਮ ਜਿਹੜਾ ਚੱਲਦਾ that is our thoughts and emotions and our ਜਿਹੜੀ ਸਾਡੀਆਂ ਭਾਵਨਾਵਾਂ ਆ ਉਹ ਜੇ ਨਾ ਹੋਣਗੀਆਂ ਤਾਂ ਗੱਡੀ ਸਾਡੀ ਖੜੀ ਆ I think that's the drive ਵੇਖਣ ਨੂੰ ਸਾਨੂੰ ਲੱਗਦਾ ਕਿ ਸਾਡੀ bodies are drive ਇਹੀ drive ਹੁੰਦੀਆਂ ਇਹੀ ਸਾਰੇ ਕੁਝ ਕਰ ਰਹੀਆਂ ਪਰ ਅਸਲ ਦੇ ਵਿੱਚ body ਸਿਰਫ ਇੱਕ physical form ਹੈ ਸਾਡੀ ਜਿਹਦੇ ਵਿੱਚ ਅਸੀਂ ਬੈਠੇ ਹਾਂ ਪਰ ਉਹਦੇ ਵਿੱਚ ਜਿਹੜੀਆਂ ਭਾਵਨਾਵਾਂ ਸਾਡੀਆਂ ਇੰਨਾ ਕੁਝ ਉਹਦੇ ਵਿੱਚ ਅਥਾਹ ਸਾਗਰ ਹੈ ਕਿ ਵੀ ਅਸੀਂ ਖੁਦ ਉਸ ਲੈਵਲ ਤੱਕ ਅਸੀਂ ਉਸੇ ਡਿਪ ਨਹੀਂ ਲਾਉਂਦੇ ਅਸੀਂ ਉਸ ਤੱਕ ਉਸ ਨੂੰ ਟੇਸਟ ਨਹੀਂ ਕਰਦੇ ਤੇ ਕਈ ਵਾਰੀ ਸਮਾਂ ਪਾ ਕੇ ਤੁਸੀਂ ਦੇਖਦੇ ਹੋ ਫਿਰ ਤੁਹਾਨੂੰ ਲੱਗਦਾ ਕਿ ਮੈਂ ਕਿੰਨਾ ਕੁਝ ਮਿਸ ਕਰ ਲਿਆ ਹੈ ਨਾ there's so much in it ਨਾਲੇ imagine ਕਿ like ਜੋ ਸਾਡੀ feelings and thoughts ਆ ਉਹੀ ਸਾਡੀ physical ਨੂੰ ਵੀ impact ਕਰਦੀ ਆ right I mean I think lots of people ਏਦਾਂ ਸੋਚਦੇ ਆ ਕਿ like ਜਿੰਨਾ ਮੈਂ exercise ਕਰੂੰਗੀ ਜਾਂ ਆ ਖਾਣਾ ਖਾਊਂਗੀ and all that does benefit 100% but even still ਜਦੋਂ ਆਪਾਂ stress ਨੂੰ ਦੇਖਦੇ ਆ ਕੰਮ ਕਰਦੇ ਆ we're stressful ਆਪਾਂ ਕਿੰਨੇ tired feel ਕਰਦੇ ਆ because ਤੁਸੀਂ ਆਪਣੀ brain ਥੋੜੀ ਜੋ response ਆ ਉਹ ਤੁਸੀਂ like ਜ਼ਿਆਦਾ use ਕਰਦੇ ਆ but ਉਹ ਦਿਸਦਾ ਨਹੀਂ ਹੈਗਾ and so I think that's why ਸਾਨੂੰ ਏਦਾਂ ਲੱਗਦਾ ਹੁੰਦਾ ਕਿ physical is much more important than ਜਿਹੜੀ ਸਾਡੀ actual feelings that's a really good point you're addressing and ਦੂਸਰੀ ਤੁਸੀਂ ਗੱਲ ਕੀ ਸੀ ਕਿ ਨਾ ਆਪਣੀ ਕਮਿਊਨਿਟੀ 'ਚ ਭਾਵਨਾਵਾਂ ਦੀ ਫੀਲਿੰਗਸ ਦੀ ਸੋਚ ਦੀ ਥਾਟਸ ਦੀ ਗੱਲ ਘੱਟ ਹੁੰਦੀ ਕਈ ਵਾਰੀ ਇਹਦਾ ਮੈਨੂੰ ਲੱਗਦਾ ਇੱਕ ਕਾਰਨ ਬਹੁਤ ਵੱਡਾ ਹੈ ਕਿ ਸਾਨੂੰ ਕਈ ਵਾਰੀ ਕਿਹਾ ਜਾਂਦਾ ਕਿ ਲੁਕੋ ਕੇ ਰੱਖੋ ਕਿਸੇ ਨਾਲ ਗੱਲ ਨਹੀਂ ਕਰਨੀ ਲੋਕ ਕੀ ਕਹਿਣਗੇ ਲੋਕ ਕੀ ਸੋਚਣਗੇ ਤੁਹਾਨੂੰ ਲੇਬਲ ਕਰ ਦਿੱਤਾ ਜਾਏਗਾ ਹੁੰਦਾ ਵੀ ਸੀ ਪਹਿਲੇ ਸਮੇਂ ਦੇ ਵਿੱਚ ਜੋ ਸੁਸਾਇਟੀ ਦੇ ਵਿੱਚ ਇਸ ਤਰ੍ਹਾਂ ਸੀ ਕਿ ਜੇ ਕਿਸੇ ਨੂੰ ਕੋਈ ਇਹੋ ਜਿਹੀ ਸਥਿਤੀ ਹੈ ਤਾਂ ਉਹਨੂੰ ਲੇਬਲ ਕਰ ਦਿੱਤਾ ਜਾਂਦਾ ਪੂਰੇ ਖਾਨਦਾਨ ਨੂੰ ਲੇਬਲ ਕਰ ਦਿੱਤਾ ਜਾਂਦਾ ਸੀ ਸੋ ਉਸ ਚੀਜ਼ ਤੋਂ ਡਰਦੇ ਲੋਕਾਂ ਨੇ ਲੁਕਾਉਣਾ ਸ਼ੁਰੂ ਕਰ ਦਿੱਤਾ ਤੇ ਲੁਕਾਉਣ ਦੇ you know that you have many cases so what is counseling why it's important ਅੱਜ ਦੇ ਸਮੇਂ ਤੇ well I think first of all the word counseling I think is generally not even ਸਾਡੀ community but I think just worldwide I think ਹੈਗਾ ਥੋੜਾ ਜਿਹਾ ਜਿੱਦਾਂ like it's like a ਡਰਦੇ ਆ ਉਹ word ਕਰਨ ਨੂੰ right ਕਿ ਕਹਿੰਦੇ ਕਿ ਹਾਏ
ਕਿਸੇ ਨੂੰ ਪਤਾ ਨਾ ਲੱਗ ਜਾਵੇ ਜਾਂ ਕਹਿੰਦੀ ਕਿ ਹੈਗੀ ਹੈ ਕਿ ਪ੍ਰਾਈਵੇਟ ਐਜ਼ ਕੰਫੀਡੈਂਸ਼ੀਅਲ ਬਟ ਹੂ ਨੋਜ਼ ਕਿ ਮੇਬੀ ਕਿਸੇ ਨੂੰ ਦੱਸੂਗੀ ਜਾਂ ਨਹੀਂ ਦੱਸੂਗੀ I think ਡਰ ਪਿਆ ਆ because again ਜਿੱਦਾਂ ਤੁਸੀਂ ਕਿਹਾ ਹੈ we've already said ਕਿ ਸਾਡੇ ਕਲਚਰ 'ਚ like ਸਾਨੂੰ ਕੋਈ ਕਿਸੇ ਨੇ ਸਿਖਾਇਆ ਨਹੀਂ ਕਿ the importance of ਕਿੰਨਾ ਗੱਲ ਕਰਨੋ and why ਗੱਲ ਕਰਨੋ ਕਿਸੇ ਦੇ ਨਾਲ right I think trust ਦੀ ਕਮੀ ਕਈ ਵਾਰੀ ਹੋਣ ਕਰਕੇ ਇਸ ਤਰ੍ਹਾਂ ਹੋ ਗਿਆ ਹੈ ਨਾ 100% yeah and ਜਿਹੜੇ ਆਉਂਦੇ ਵੀ ਹੈਗੇ it's quite funny because ਜਦੋਂ ਆਉਂਦੇ ਵੀ ਹੈ ਉਹਨਾਂ ਨੇ ਆਪ ਚੂਜ਼ ਕੀਤਾ ਹੈ ਆਉਣ ਨੂੰ because I know ਕਿ ਉਹ ਚਾਹੁੰਦੇ ਕਿਸੇ ਨਾਲ ਗੱਲ ਕਰਨ they wanna resolve ਜੋ ਵੀ ਉਹਨਾਂ ਦੇ conflict ਹੈਗੀ ਹੈ ਜੋ ਵੀ ਉਹਨਾਂ ਦੇ like you know ਮਨ 'ਚ ਜੋ ਗੱਲ ਹੈਗੀ ਹੈ they wanna just figure it out but ਜਦੋਂ ਬਹਿੰਦੇ they're like making sure ਕਿ confidential ਹੈ ਕਿਸੇ ਨੂੰ ਦੱਸੂਗੀ ਨਹੀਂ right like it's like almost like ਜਿੱਦਾਂ ਆਪਣੇ ਆਪ ਨੂੰ ਸਮਝਾਉਣਾ ਕਿ like ਨਹੀਂ it's okay ਕਿਉਂਕਿ it's a change ਕਿਉਂਕਿ I think horn counseling is quite a change ਸਾਡੀ community ਦੇ ਵਿੱਚ right so ਇਹ ਵਧੀਆ ਤੁਸੀਂ ਐਡਰੈਸ ਕਰ ਰਹੇ ਹੋ ਸੋ ਇਹ ਤੁਸੀਂ ਦੱਸੋ ਕਿ ਕਾਉਂਸਲਿੰਗ ਦੇ ਵਿੱਚ ਜੇਕਰ ਕੋਈ ਤੁਹਾਡੇ ਨਾਲ ਗੱਲ ਕਰਨ ਆਉਂਦਾ ਹੈ ਇੱਕ ਆਪਾਂ ਵੈਸੇ ਐਡਰੈਸ ਕਰ ਰਹੇ ਨੇ ਸਾਰੀਆਂ ਚੀਜ਼ਾਂ ਨੂੰ ਤੇ ਤੁਸੀਂ ਬਹੁਤ ਸਾਰੇ ਲੋਕਾਂ ਨਾਲ ਗੱਲ ਕਰਦੇ ਹੋ ਕਿ ਵੱਖਰੇ ਵੱਖਰੇ ਇਸ਼ੂਜ਼ ਤੇ ਹੋ ਸਕਦਾ ਇੱਕ ਪਰਿਵਾਰ ਦੇ 2-4 ਮੈਂਬਰਾਂ ਨੂੰ ਵੀ ਇੱਧਰ ਉੱਧਰ ਪਰ ਹਾਊ ਇਜ਼ ਦ confidentiality works there well I always compare ਜਦੋਂ ਆਪਾਂ ਫੈਮਿਲੀ ਡਾਕਟਰਸ ਨੂੰ ਦੇਖਦੇ ਆ we go there I mean ਆਪਾਂ ਆਪਣੇ physical health ਜੋ ਹੈਗੀ ਉਹ ਸਾਰਿਆਂ ਨੂੰ ਆਪਾਂ ਦੱਸ ਦਿੰਦੇ ਆ right so ਉਹ ਵੀ confidentiality ਉਹਨਾਂ ਦੀ ਵੀ ਹੁੰਦੀ ਹੈ that's their practice so exactly the same thing I mean ਮੈਂ ਇਦਾਂ ਕਹਿ ਸਕਦੀ ਹਾਂ ਕਿ I'm a healthcare provider and ਇਹ ਜਿਹੜੀ ਮੇਰੀ practice yeah part of my practice is that confidentiality is number one so anything jo bhi koi mainu dasuga even je like 2 different family members भी on they are separate ਉਹ ਵੀ ਮੈਂ ਕਿਸੇ ਨੂੰ ਦੱਸਦੀ ਨਹੀਂ ਹੁੰਦੀ ਕਿ actually ਉਹਨਾਂ ਨੇ ਇਦਾਂ ਕਿਹਾ ਸੀਗਾ like it's like ਜਿੱਦਾਂ separate yeah it's a different it's like a totally separate it's completely separate and I mean I've been doing this for 14 years so I feel like meri skills hagi hai ki like even je 3 family members bhi on there separately I ਮੈਨੂੰ impact ਨਹੀਂ ਹੁੰਦਾ ਜੋ ਹੋਰ ਕਿਸ ਨੇ ਕਿਹਾ ਹੈ so confidentiality is number one of course and there's nothing to be fearful of yeah so ਇਹਦੀ ਤੁਸੀਂ ਪੜ੍ਹਾਈ ਕੀਤੀ ਹੈ basically that's what you are ਕਿਉਂਕਿ ਉਹਦੀ ਤੁਸੀਂ ਪੂਰੀ ਐਜੂਕੇਸ਼ਨ ਹਾਸਲ ਕੀਤੀ ਹੈ ਕਿਵੇਂ ਗੱਲ ਸੁਣਨੀ ਹੈ ਕਿਵੇਂ somewhat ਉਹਨਾਂ ਨੂੰ ਗਾਈਡ ਕਰਨਾ ਜਾਂ ਕਿਸੇ ਹੋਰ further ਕਿਸੇ ਐਕਸਪਰਟ ਕੋਲ ਉਹਨਾਂ ਨੂੰ ਗਾਈਡ ਕਰਨਾ ਹੋਵੇ ਤੁਹਾਨੂੰ ਕੋਈ ਸਮੱਸਿਆ so that is a really good in a way so ਇਸ ਕਰਕੇ ਇਹ ਵਧੀਆ ਤੁਸੀਂ ਗੱਲ ਆਖੀ ਹੈ ਕਿ ਫਿਕਰ ਦੀ ਲੋੜ ਨਹੀਂ ਕਿ ਜਿਵੇਂ ਤੁਸੀਂ ਕਿਸੇ ਆਪਣੇ ਮਨ ਦੇ ਵਿੱਚ ਬੈਠੇ ਕੋਈ ਆਪਣੇ ਆਪ ਨਾਲ ਗੱਲ ਕਰਦੇ ਹੋ ਇਸੇ ਤਰ੍ਹਾਂ ਕਾਉਂਸਲਿੰਗ ਦੇ ਵਿੱਚ ਵੀ ਤੁਸੀਂ ਮੈਨੂੰ ਕਿਸੇ ਨੇ ਇੱਕ ਗੱਲ ਆਖੀ ਸੀ ਅਮਨ ਟੈਲ ਮੀ ਹਾਊ ਰਾਈਟ ਇਟ ਇਜ਼ ਕਹਿੰਦੇ ਕਿ ਮੈਂ ਕਾਉਂਸਲਰ ਦੇ ਕੋਲ ਗਿਆ ਫॉर ਕਾਉਂਸਲਿੰਗ ਤੇ ਕਹਿੰਦੇ ਉੱਥੇ ਮੈਂ ਗਿਆ ਤੇ ਕਹਿੰਦੇ ਗੱਲ ਇਸ ਤਰ੍ਹਾਂ ਹੋਈ ਜਦੋਂ ਮੈਂ ਗੱਲ ਕਰਨੀ ਸ਼ੁਰੂ ਕੀਤੀ ਨਾ ਮੈਨੂੰ ਆਪ ਨੂੰ ਲੱਗਣ ਲੱਗ ਪਿਆ ਕਿ ਯਾਰ ਦਿਸ ਇਜ਼ ਅ ਪੁਆਇੰਟ ਅੱਛਾ ਸੋ ਹਾਊ ਰਾਈਟ ਇਜ਼ ਇਟ ਬਨ ਜਦੋਂ ਕੋਈ ਬੋਲਣ ਲੱਗ ਜਾਂਦਾ ਉਹਨਾਂ ਨੂੰ ਆਪ ਨੂੰ ਕਿਵੇਂ ਲੱਗਣ ਲੱਗ ਪੈਂਦਾ ਕਿ ਆਮ ਸੋ ਹੈਪੀ ਆਮ ਟਾਕਿੰਗ ਟੂ ਅ ਕਾਉਂਸਲਰ ਕਿਉਂਕਿ ਮੈਨੂੰ ਰਿਅਲਾਈਜ਼ ਹੋ ਜਾਂਦਾ ਹੈ ਹੋਇਆ ਉਸ ਦੇ ਵਿੱਚ ਕਿ ਮੇਰੀ ਕਿੱਥੇ ਗਲਤੀ ਆ absolutely and I think what the big thing ਮੈਨੂੰ ਇਹ ਹੁੰਦਾ ਕਿ like a first of all ਜਿਹੜੀ ਥੋੜੀ space ਜੋ ਹੈਗੀ ਆ ਜਿੱਥੇ ਬੈਠਨੇ ਆ ਕਿਸੇ ਨਾਲ ਗੱਲ ਕਰਨ ਨੂੰ first of all ਉਹ ਵੀ comfortable ਚਾਹੀਦਾ ਆ because again ਜਿੱਦਾਂ ਆਪਾਂ ਕਹਿੰਦੇ ਸੀ ਸੋਚ feelings already ਆਪਾਂ ਕਿੰਨੇ anxious ਹੁੰਦੇ ਆ ਕਿਸੇ ਨੇ ਹੋਰ ਦੇ ਨਾਲ ਗੱਲ ਕਰਨ ਨੂੰ so ਜਦੋਂ ਤੁਹਾਡੀ like body ਵੀ ਥੋੜੀ ਜਿਹੀ relax ਹੋ ਜਾਂਦੀ ਹੈ in the space ਤੁਸੀਂ ਜਿੱਥੇ ਹੈਗੇ ਆ with the person ਤੁਸੀਂ ਗੱਲ ਕਰਦੇ ਆ obviously trust ਬਣਿਆ ਹੋਣਾ ਆ right and ਜਦੋਂ ਤੁਸੀਂ ਗੱਲ actually ਖੁੱਲੇ ਹੋ ਕੇ ਕਰਨੇ ਆ automatically ਤੁਹਾਨੂੰ ਵੀ realization ਥੋੜੀ ਜਿਹੀ ਹੋ ਜਾਂਦੀ ਹੈ ਕਿ like oh yeah like actually ਤੁਹਾਡੀ perspective ਥੋੜੀ ਜਿਹੀ change ਹੋ ਜਾਂਦੀ ਹੈ as ਤੁਸੀਂ ਗੱਲ ਕਰਦੇ ਆ open minded openly without the anxiety without feeling ਕਿ ਤੁਹਾਨੂੰ ਕਿਸੇ ਨੇ judge ਕਰਨਾ ਆ ਕਿਸੇ ਨੇ ਮੈਨੂੰ ਕਹਿਣਾ ਕਿ ਨੂੰ ਜਾਂ ਉਹ interrupt ਵੀ ਕਰਦੇ ਆ you know good counseling ਇਹ ਹੁੰਦਾ ਕਿ ਤੁਹਾਡੀ ਉਹ story ਨੂੰ listen ਕਰਦੇ ਆ really understanding ਕਿ ਤੁਹਾਡੀ ਕੀ perspective ਹੈਗੀ ਆ it's not the right or wrong it's actually like ਤੁਸੀਂ ਕਿੱਥੇ ਇਹ ਤੁਹਾਡੀ perspective ਜੋ ਹੈਗੀ where are you looking at from so ਜਦੋਂ ਤੁਹਾਡੀ ਕੋਈ space ਇਤਨਾ comfortable ਹੁੰਦਾ ਆ ਤੁਹਾਨੂੰ ਆਪ ਨੂੰ ਵੀ ਥੋੜਾ ਜਿਹਾ like you start realizing ਥੋੜੀ ਜਿਹੀਆਂ ਗੱਲਾਂ with good questioning and challenging so ਤੁਸੀਂ ਵਧੀਆ ਗੱਲ ਆਖੀ nobody is right nobody is wrong ਹੈ ਨਾ that's really really good point ਕਿ ਇਹ ਨਹੀਂ ਕਿ ਤੁਸੀਂ ਕਾਉਂਸਲਿੰਗ ਕਰਦੇ ਹੋ ਕਿ ਤੁਹਾਨੂੰ ਖੁਦ ਨੂੰ ਕੁਝ ਚੀਜ਼ ਰਿਅਲਾਈਜ਼ ਹੋਵੇ ਕਿਉਂਕਿ ਜਿਹੜੀ ਸਾਡੀ ਸੋਸਾਇਟੀ ਦੇ ਨੋਰਮਸ ਨੇ ਜ਼ਰੂਰੀ ਨਹੀਂ ਉਹ ਸਾਰਾ ਕੁਝ ਜੋ ਕੁਝ ਸਹੀ ਹੋਵੇ ਤੁਹਾਨੂੰ ਉਸ ਤੋਂ ਕੋਈ ਵੱਖਰੀ ਸੋਚ ਲੱਗਦੀ ਹੋਵੇ ਪਰ ਕਈ ਵਾਰੀ ਸੋਸਾਇਟੀ ਦੇ ਵਿੱਚ ਜਿਹੜਾ ਸਾਡਾ ਸੋਸ਼ਲ ਸਟਰਕਚਰ ਉਹਦੇ ਹਿਸਾਬ ਨਾਲ ਸਾਨੂੰ ਥੋੜਾ ਜਿਹਾ ਬੈਂਡ ਅਰਾਊਂਡ ਕਰਕੇ we get to go around it we get to go around it and I think every you know males and females ਦੇ different perspectives ਹੁੰਦੇ ਆ ਨਿਆਣਿਆਂ ਦੇ different perspectives ਹੁੰਦੇ ਆ ਸਾਡੇ ਜਿਹੜੇ you know elderly ਜਿਹੜੇ seniors ਸਾਡੇ ਹੈਗੇ ਆ different generation ਤੋਂ ਉਹਨਾਂ ਦੀ
ਦੀ ਆਪ ਦੀ perspective ਹੁੰਦੀ ਆ, and so when you're listening ਜਿੱਥੇ where they're coming from, keep in mind no violence, not any harm to anybody. ਹਾਂਜੀ. That's a different story, but ਜਦੋਂ like ਤੁਸੀਂ ਆਪਣੇ ਆਪ ਨੂੰ ਗੱਲ ਕਰਦੇ ਆ, conflict ਹੁੰਦੀ ਆ, definitely perspective is usually ਜਿੱਥੇ ਉਹ ਆਉਂਦੇ ਆ, that's what you need to hear. ਠੀਕ ਹੈ ਤੇ ਇਹਦੇ ਨਾਲ ਕਮਰਸ਼ੀਅਲ ਬ੍ਰੇਕ ਤੋਂ ਪਹਿਲਾਂ ਆਪਣਾ ਨੰਬਰ ਵੀ ਦੱਸ ਦਿਓ, ਕਿਸੇ ਨੇ ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਕੰਟੈਕਟ ਕਰਨਾ ਹੋਵੇ, ਕਿਵੇਂ ਮਿਲ ਸਕਦੇ ਨੇ, ਗੱਲਬਾਤ ਕਰ ਸਕਦੇ ਆ? Yeah, so direct number ਹੈਗਾ 780-953-6837. ਤੁਸੀਂ ਮੈਨੂੰ ਫੋਨ ਕਰ ਸਕਦੇ ਆ ਜਾਂ ਟੈਕਸਟ ਮੈਸੇਜ, ਜਾਂ ਤੁਸੀਂ ਈਮੇਲ ਵੀ ਕਰ ਸਕਦੇ ਆ from my website at breathecounselling.ca. ਪਰਫੈਕਟ। ਵਾਪਸ ਆਉਣੇ ਕੁਝ ਕੁ ਪਲਾਂ 'ਚ। Thank you. ਮਾਈ ਰੇਡੀਓ 580 AM ਤੋਂ ਤੁਸੀਂ ਸ਼ਾਮਿਲ ਹੋ ਪ੍ਰੋਗਰਾਮ ਦੇ ਵਿੱਚ ਤੇ ਅੱਜ ਅਸੀਂ ਆਪਣੇ ਭਾਵਨਾਵਾਂ ਤੇ ਆਪਣੇ ਜੋ ਵਿਚਾਰ ਹੈ ਉਹਨਾਂ ਦੀ ਗੱਲਬਾਤ ਕਰ ਰਹੇ ਹਾਂ। ਕਾਉਂਸਲਿੰਗ ਕਿਉਂ ਜ਼ਰੂਰੀ ਹੈ? ਸਾਡੇ ਸਟੂਡੀਓ 'ਚ ਪਹੁੰਚੇ ਹੋਏ ਨੇ ਅਮਨ ਧਾਲੀਵਾਲ। ਅਮਨ, ਥੈਂਕ ਯੂ ਸੋ ਮਚ ਅਗੇਨ। ਬਹੁਤ ਚੰਗਾ ਲੱਗਦਾ ਤੁਸੀਂ ਆ ਕੇ ਕਈ ਵਾਰੀ ਛੋਟੀਆਂ ਗੱਲਾਂ ਨੂੰ ਐਡਰੈਸ ਕਰਦੇ ਹੋ ਤੇ ਫਿਰ ਸਾਨੂੰ ਸੋਚਣ ਵਾਸਤੇ ਅਸੀਂ ਮਜਬੂਰ ਹੁੰਨੇ ਆ। ਵੀ ਥਿੰਕ ਅਬਾਊਟ ਇਟ ਆਫਟਰ। Well, thank you for the invite. Really, Mammy, I learned so much just even talking. ਜੀ। So thank you ਜੋ ਤੁਸੀਂ ਇਨਵਾਈਟ ਕਰਦੇ ਆ। ਥੈਂਕ ਯੂ। ਤੇ ਕੰਟੈਕਟ ਇਨਫੋਰਮੇਸ਼ਨ ਇੱਕ ਵਾਰ ਫਿਰ ਤੁਸੀਂ ਆਪਣਾ ਦੱਸ ਦੇਣਾ ਕਿਸੇ ਨੇ ਤੁਹਾਨੂੰ ਗੱਲ ਕਰਨੀ ਹੋਵੇ। Definitely. Direct number is 780-953-6837. ਠੀਕ ਹੈ ਜੀ। ਈਮੇਲ? Email, yes, of course. My website is breathecounselling.ca, and ਉੱਥੇ ਹੁੰਦਾ ਹੈ like a contact form, so ਤੁਸੀਂ email ਵੀ ਕਰ ਸਕਦੇ ਆ, which a lot of people actually use. I think they prefer. ਠੀਕ ਹੈ ਜੀ। ਟੈਕਸਟ ਵੀ ਭੇਜ ਸਕਦੇ। ਹਾਂਜੀ। ਇਹਦੇ ਵਿੱਚ ਆਪਾਂ ਗੱਲ ਕਰਦੇ ਸੀ ਕਾਉਂਸਲਿੰਗ ਹੈ ਕੀ, ਸੋ ਇਹਦੇ ਬਾਰੇ ਜਾਂ ਤਾਂ ਥੋੜਾ ਜਿਹਾ ਹੋਰ ਸਾਨੂੰ ਡੀਟੇਲ ਤੁਸੀਂ ਦੱਸੋ ਕਿ ਕੋਈ ਤੁਹਾਡੇ ਕੋਲ ਗੱਲ ਕਰਨ ਆਉਂਦਾ, ਕਈ ਵਾਰੀ ਹੁੰਦਾ ਕਿ ਉਹਨਾਂ ਨੂੰ ਫਿਕਰ ਹੁੰਦਾ ਕਿ ਇੱਕ ਤਾਂ ਕੌਨਫੀਡੈਂਸ਼ੀਅਲਿਟੀ ਇਜ਼ ਮਸਟ, ਕਿਤੇ ਵੀ ਕੋਈ ਗੱਲ ਕਿਸੇ ਕੋਲ ਨਹੀਂ ਜਾਂਦੀ, ਉਹਨਾਂ ਦੀ ਗੱਲ ਤੁਹਾਡੇ ਨਾਲ ਜਾਂ ਜੋ ਵੀ ਜਿਹਦੇ ਨਾਲ ਵੀ ਕਾਉਂਸਲਿੰਗ ਜਿਹਨਾਂ ਵੀ ਕਰਦੇ ਨੇ ਸੋਸ਼ਲ ਵਰਕਰ ਦੇ ਨਾਲ ਜਿੱਥੇ ਵੀ ਗੱਲ ਉੱਥੇ ਰਹਿੰਦੀ, ਕਿਉਂਕਿ ਤੁਸੀਂ ਲਾਇਸੈਂਸਡ ਹੋ, ਤੁਹਾਡੀ ਇੱਕ ਤੁਸੀਂ ਸਹੁੰ ਚੁੱਕੀ ਹੁੰਦੀ ਆ, ਉਹ ਕਿਸੇ ਨਾਲ ਗੱਲ ਨਹੀਂ ਹੁੰਦੀ। ਇਸ ਤੋਂ ਇਲਾਵਾ ਕਈ ਵਾਰੀ ਇਸ ਤਰ੍ਹਾਂ ਹੁੰਦਾ ਕੋਈ ਗੱਲ ਆ ਕਿ ਤੁਹਾਡੇ ਨਾਲ ਕਰਨਾ ਸ਼ੁਰੂ ਕਰੇ ਤਾਂ ਉਹਨਾਂ ਨੂੰ ਲੱਗਦਾ ਹੁੰਦਾ ਕਿ they feel embarrassed sometime. I think there's no room to feel embarrassed though. Not at all. I mean, my first thing is, first of all, ਆਪਾਂ ਸਾਰੇ human beings, yeah. We all have feelings. We all have emotions. All have issues. All have 100%. We all have issues. We've all had difficulties. ਜਿੱਥੇ ਸਾਨੂੰ ਇਦਾਂ ਲੱਗਦਾ ਕਿ oh my gosh, ਮੈਂ ਕਿੱਦਾਂ ਨਿਕਲਵਾਂ in this conflict, right? My sort of background is though to learn strategies. ਕਿੱਦਾਂ ਆਪਾਂ ਕਿਸੇ ਨੂੰ ਕਿੱਦਾਂ ਗੱਲ ਕਰਨੀ ਆ without judgment, without sort of ke tusi kinne wrong ya ke yeah tusi right kinne ya. It's more about self reflection up together na to figure out ke like yeah this is the problem, a problem hundi ya, and kinne players how many people involved kinne hage kyunki sare jehde involved especially sari community de vich I know usually is more than one person. How ਉਹਨਾਂ ਦੀ ਕਿੰਨੀ perception ਕਿਹੜੀ different ਹੁੰਦੀ ਹੈ, and how ਆਪਾਂ ਉਹ ਚੀਜ਼ ਨੂੰ ਕਿੱਦਾਂ ਆਪਾਂ ਦੇਖ ਸਕਦੇ ਹਾਂ, or strategies ਕਿ ਆਪਾਂ ਗੱਲ ਕਿੱਦਾਂ ਕਰ ਸਕਦੇ ਹਾਂ, because the other problem I think is communication style ਕਿਸੇ ਨੂੰ ਸਿਖਾਇਆ ਨਹੀਂ ਹੈਗਾ। ਹਾਂਜੀ। right, so ਆਪਾਂ ਕਿੱਦਾਂ ਗੱਲ ਕਰਦੇ ਆ, how do we handle our emotions, ਜਦੋਂ ਗੁੱਸੇ ਹੁੰਨੇ ਆ ਜਾਂ ਰੋਨੇ ਆ ਜਾਂ ਆਪਾਂ ਕਹਿ ਦਿੰਦੇ ਆ ਕਿ ਉਹ ਨਾਲ ਗੱਲ ਕਰਨੀ ਨਹੀਂ ਹੁਣ, and then they break their relationships, but maybe like ਤੁਹਾਡਾ ਜੀ ਖਰਾਬ ਹੁੰਦਾ ਆ, you want to make that relation but ਪਤਾ ਨਹੀਂ ਹੁੰਦਾ ਕਿੱਦਾਂ ਕਹਿਣ ਨੂੰ, so the goal is strategies, the goal is non-judgmental space. ਜੀ ਜੀ। how not to be stubborn, huh? That's kind of hopefully the point. ਠੀਕ ਹੈ ਤੇ ਇਹਨਾਂ ਚੀਜ਼ਾਂ ਦਾ ਠੀਕ ਹੈ ਜੀ। ਕਾਉਂਸਲਿੰਗ ਦੇ ਵਿੱਚ ਸਾਰਾ ਅਸੀਂ ਬੇਸਿਕਲੀ ਲਾਈਫ ਸਕਿੱਲ ਸਿੱਖ ਸਕਦੇ ਹਾਂ, ਜਿਹੜੀ ਸਾਡੀ ਬੇਸਿਕ ਸਾਡੀ ਲਰਨਿੰਗ ਦੇ ਵਿੱਚ ਚਾਹੀਦੀ ਸੀ ਸਾਡੇ ਪੇਰੈਂਟਸ ਵੱਲੋਂ, ਸਾਡੇ ਸਕੂਲ ਵੱਲੋਂ। ਮੈਨੂੰ ਲੱਗਦਾ ਇਹਨਾਂ ਚੀਜ਼ਾਂ ਦੀ ਘੱਟ ਗੱਲ ਕੀਤੀ ਜਾਂਦੀ ਹੈ, ਬਾਕੀ ਸਾਰਾ ਕੁਝ ਦੱਸਿਆ ਜਾਂਦਾ ਹੈ। Yeah, that's kind of true actually. Right? ਆਪਾਂ ਜਿਹੜੇ ਆਪਾਂ ਦੇਖਦੇ ਹਾਂ ਕਿ like work, job, ਤੁਹਾਡਾ ਕੰਮ ਕੀ ਹੈਗਾ ਆ, ਤੁਸੀਂ ਕਿੰਨੇ ਪੈਸੇ ਬਣਾ ਸਕਦੇ ਆ, how to get a house, a car, ਕਿੰਨਾ ਵੱਡਾ ਘਰ ਆ, ਕਿੰਨੀਆਂ ਵੱਡੀਆਂ ਮਹਿੰਗੀਆਂ ਗੱਡੀਆਂ ਤੁਹਾਡੇ ਕੋਲ, right? ਕਿ like ਆਪਾਂ status ਕਿੱਥੋਂ ਤੋਂ ਕਿੱਥੋਂ ਜਾ ਸਕਦੇ ਆ। Majority of the time I think people ਇਦਾਂ feel ਕਰਦੇ ਕਿ like ਜਿੰਨਾ ਸਾਡੇ ਕੋਲ ਹੈਗਾ ਆ then ਸਾਨੂੰ ਖੁਸ਼ੀ ਇਦਾਂ ਹੋਗੀ, right? But then we kind of go back to like why then even ਜਦੋਂ ਤੁਹਾਨੂੰ ਇੰਨੇ ਮਨੀ ਹੁੰਦੀ ਆ ਫੇਰ ਵੀ ਤੁਸੀਂ ਖੁਸ਼ ਨਹੀਂ ਹੁੰਦੇ, why is it that ਹਲੇ ਵੀ ਆਪਾਂ ਕਹਿ ਦਿੰਦੇ ਕਿ many people are depressed, antidepressants ਤੇ ਹੈਗੇ ਆ, why ਇਦਾਂ ਹੁੰਦਾ ਆ ਕਿ like ਫੇਰ ਵੀ ਲੜਾਈਆਂ ਹੁੰਦੀਆਂ ਜਾਂ ਇੰਨਾ ਗੱਲ ਨਹੀਂ ਕਰਦੇ ਉਹਨਾਂ ਨਹੀਂ ਗੱਲ ਕਰਦੇ। So really then let's go back to basics
ਠੀਕ ਹੈ। ਤੁਸੀਂ ਕਿੱਦਾਂ ਫੀਲ ਕਰਦੇ ਆ ਲਾਈਕ ਸੋ ਤੁਹਾਡੀ ਰਿਲੇਸ਼ਨਸ ਕਿੱਦਾਂ ਸੀਗੀਆਂ ਹਾਊ ਡਿਡ ਯੂ ਰਿਜ਼ੋਲਵ ਦੋਜ਼ ਕਿਉਂਕਿ all those experiences ਤੁਹਾਡੇ ਲਾਈਫ 'ਚ ਜੋ ਹੁੰਦਾ ਆ ਇਹ ਇੰਪੈਕਟਸ ਤੁਸੀਂ ਕਿੱਥੇ ਜਾਈ ਜਾਂਦੇ ਆ ਕਈ ਵਾਰੀ ਇਸ ਤਰ੍ਹਾਂ ਲੱਗਦਾ ਹੁੰਦਾ ਕਈ ਵਾਰੀ ਕਿਸੇ ਦੀ ਕਈ ਵਾਰੀ ਸਿਚੁਏਸ਼ਨ ਤੁਸੀਂ ਦੇਖਦੇ ਹੋ ਕਿ ਜਿਵੇਂ ਵੈਬ ਹੁੰਦੀ ਹੈ ਨਾ ਮੱਕੜੀ ਦਾ ਜਾਲ ਹੁੰਦਾ ਹੈ ਜਾਂ ਤੁਸੀਂ ਲਾ ਲਓ ਕਿ ਫਿਸ਼ਿੰਗ ਨੈਟ ਹੁੰਦਾ ਹੈ ਉਹ ਬੰਦੇ ਨੂੰ ਇਸ ਤਰ੍ਹਾਂ ਲੱਗਦਾ ਮੈਨ ਔਰ ਵੂਮਨ ਡਸਨਟ ਮੈਟਰ ਤੁਸੀਂ ਉਹਦੇ ਵਿੱਚ ਸਟਕ ਹੋ ਗਏ ਹੋ ਸੋ ਟੂ ਗੈਟ ਆਊਟ ਆਫ ਦੈਟ ਯੂ ਟੈਲ them to go to the basics always from the beginning and who you are realize ਕਿੱਥੋਂ ਕਰਦੇ ਹੋ ਕੀ ਮੈਟਰ ਕਰਦਾ ਤੁਹਾਨੂੰ yeah and if you think about ਜਦੋਂ ਆਪਾਂ stuck ਹੋ ਜਾਂਦੇ ਆ ਸਾਡੀ ਜੋ stuck ਹੁੰਦੀ ਹੈ that means ਆਪਾਂ ਉਸੇ ਸੋਚ ਤੇ stuck ਆ we don't think about anything else so ਉਹੀ ਸਾਨੂੰ anxiety ਦਿੰਦੀ ਆ ਉਹੀ ਸਾਨੂੰ depressed ਬਣ ਜਾਂਦਾ ਆ because we have no idea ਕਿ ਹੋਰ ਕਿੱਦਾਂ think ਕਰਨਾ ਆ but that's what cognitive behavior therapy ਇਹਨੂੰ ਆਪਾਂ ਕਹਿੰਦੇ ਆ like you know let's challenge ਜਿਹੜੀ ਥੋੜੀ ਸੋਚਾਂ ਆ cognition ਜਿਹੜੀ ਆ ਸਾਡੇ mind 'ਚ ਜੋ ਹੁੰਦੀ ਆ how do we challenge that because ਜੋ ਤੁਹਾਡੀ ਸੋਚ ਹੈ you made it into a reality and ਉਹ reality ਹੋਣੀ ਨਹੀਂ right it's just because ਤੁਸੀਂ ਆਪਣੇ ਆਪ ਨੂੰ stress ਪਾਇਆ ਆ ਜਾਂ ਤੁਸੀਂ ਆਪਣੇ ਆਪ ਨੂੰ ਵੀ judge ਕਰਦੇ ਆ ਕਿ ਇਦਾਂ ਆ but when ਜਦੋਂ ਆਪਾਂ back to basics ਜਾਂਦੇ ਆ ਉਹ ਤੋਂ story ਜੋ ਹੁੰਦੀ ਆ it's quite interesting how so many people realize ਵੀ ਨਹੀਂ ਕਰਦੇ ਕਿ wow ਜੋ you know 25 years ਜੋ ਹੋਇਆ ਸੀਗਾ ਸਾਨੂੰ this is why ਮੈਂ ਇਦਾਂ ਸੋਚਦੀ ਆ like you know like because the whole we look at it as a learned behavior we look at it as like something ਆਪਣੇ system to ਆਪਾਂ ਬਣਾਤਾ ਆ and so but Yeah, stuck in it though. Sometimes we carry so much unnecessary ਜਿਹੜੀਆਂ ਚੀਜ਼ਾਂ ਜਿਹੜੀਆਂ ਚਾਹੀਦੀਆਂ ਨਹੀਂ ਹੁੰਦੀਆਂ ਨਾਲ ਕੈਰੀ ਕਰੀ ਫਿਰਦੇ ਆ yes ਜਿਵੇਂ ਘਰਾਂ ਦੇ ਵਿੱਚ ਬਹੁਤ ਸਮਾਨ ਰੱਖਿਆ ਹੁੰਦਾ ਇਦਾਂ ਹੀ ਸਾਡੇ ਥਾਟਸ ਦੇ ਵਿੱਚ ਹੈ ਨਾ yes 100% ਕਿੰਨਾ ਸਮਾਨ ਰੱਖਿਆ ਹੈ yeah and ਉਹੀ thoughts ਸਾਨੂੰ anxiety ਦਿੰਦੀ ਆ we talk about anxiety depression ਆਪਾਂ you know so many times ਆਪਾਂ ਗੱਲ ਕੀਤੀ ਆ and why then ਇੰਨੇ ਆਪਾਂ ਕਹਿੰਦੇ ਨੇ ਕਿ ਸਾਰੇ ਇੰਨੇ depressed ਆ ਸਾਰੇ ਨੂੰ ਇਹ antidepressants ਦੇ ਲਾਏ ਆ why because ਕੋਈ ਸਾਨੂੰ ਸਿਖਾਉਂਦਾ ਨਹੀਂ ਹੈਗਾ ਸੋ ਕੋਈ ਸਾਨੂੰ room ਨਹੀਂ ਦਿੰਦਾ to have that conversation ਕੋਈ safe space 'ਚ confidential non-judgmental is a big one right so ਜਿੰਨਾ ਆਪਾਂ ਆਪਣੇ ਮਨ 'ਚ ਰੱਖਦੇ ਆ ਉਨਾ ਹੀ ਆਪਾਂ like ਜ਼ਿਆਦਾ we get again like stuck again ਤਕਲੀਫ ਉਹਦੀ ਜ਼ਿਆਦਾ ਹੁੰਦੀ ਜਿੰਨਾ ਤੁਸੀਂ ਰੱਖਦੇ ਹੋ ਇਹਦੇ ਵਿੱਚ ਕਾਉਂਸਲਿੰਗ ਮਦਦ ਕਰਦੀ ਹੈ ਉਹਨਾਂ ਚੀਜ਼ਾਂ 'ਚੋਂ ਬਾਹਰ ਨਿਕਲ ਕੇ ਇੱਕ ਨਵੀਂ ਸੋਚ ਡਿਵੈਲਪ ਕਰਨ ਦੀ ਕਿ ਤੁਸੀਂ ਕਿਵੇਂ ਚੀਜ਼ਾਂ ਨੂੰ ਹੈਂਡਲ ਕਰਨਾ ਹੈ ਕਿਵੇਂ ਤੁਸੀਂ ਆਪਣੀ ਖੁਸ਼ੀ ਬਾਕੀ ਚੀਜ਼ਾਂ ਦੇ ਵਿੱਚੋਂ ਭਾਲਣੀ ਹੈ ਨਾ ਕਿ ਹਰ ਥਾਂ ਆਪਾਂ ਨੈਗੇਟਿਵ ਚੀਜ਼ਾਂ ਕਈ ਵਾਰੀ ਅਸੀਂ ਇਕੱਠੀਆਂ ਕਰਕੇ ਤੇ ਉਹਦੇ ਨਾਲ ਅਸੀਂ ਇੱਕ ਆਪਣੀ ਨਵਾਂ ਇੱਕ ਮਹਿਲ ਉਸਾਰ ਲੈਨੇ ਆ ਜਿਹਦੇ ਵਿੱਚ ਫਿਰ ਤਕਲੀਫ ਬਹੁਤ ਹੁੰਦੀ ਆ yeah and also realization ਕਿ ਜੋ ਵੀ ਤੁਹਾਡੀ conflict ਹੈਗੀ ਸੀਗੀ ਜੋ ਵੀ ਤੁਹਾਡਾ ਸੋਚ ਸੀਗਾ actually maybe ਉਹ ਇਦਾਂ ਹੀ ਨਹੀਂ ਸੀਗਾ you know I think that's the other thing is like ਸਾਨੂੰ ਇਦਾਂ ਹੁੰਦਾ ਕਿ we got to figure out a solution and ਕੋਈ solution ਹੋਣਾ ਹੀ ਨਹੀਂ ਹੈਗਾ except that ਤੁਸੀਂ different way ਤੁਸੀਂ ਸੋਚਦੇ ਆ and so how do we figure that out ਉਹ ਕਿੱਦਾਂ ਆਪਾਂ change ਕਰ ਸਕਦੇ ਆ and half the time it is ਦੇਖਣ ਨੂੰ ਕਿ ਦੂਜਾ ਕੀ ਸੋਚਦਾ ਹੋਣਾ ਆ you know like it's about sort of like looking from their perspective. Is it easy to change? Is it hard to change? Well, so far I feel like I think we have made impact. You know, I think Jinnah, like somebody challenges you, Jinnah, especially neutral person Jinnah hove, like when I don't know anybody Jinnah clinic to onda ya, right? Like I don't know them personally and I don't know them personally. I only know them ਜਦੋਂ ਉਹ ਇੱਥੇ ਹੁੰਦੇ ਆ ਤੇ ਮੈਨੂੰ ਕੋਈ ਉਹਨਾਂ ਦੀ issue ਜੋ ਹੁੰਦੀ ਆ ਉਹੀ ਮੈਨੂੰ ਦੱਸਦੇ ਆ I learn a lot from them ਕਿਉਂਕਿ ਉਹ ਇੰਨਾ open ਹੋ ਜਾਂਦੇ ਆ ਬਾਅਦ ਚ and yeah when they leave they realize ਕਿ oh my goodness ਜਦੋਂ ਮੈਂ ਘਰ ਗਈ ਸੀਗੀ you know I did this I did that ਇੱਦਾਂ ਗੱਲ ਹੋਈ ਸੀਗੀ and it I mean the feedback ਹੁੰਦੀ ਹੈ ਕਿ like different result ਹੁੰਦਾ ਹੈ right so ਜਿੰਨਾ ਕੋਈ ਤੁਹਾਨੂੰ ਚੈਲੰਜ ਕਰ ਸਕਦਾ ਐਜ਼ ਅ ਨਿਊਟਰਲ ਪਰਸਨ ਉਨਾ ਹੀ ਤੁਸੀਂ ਆਪਣੇ ਆਪ ਨੂੰ ਵੀ ਸੈਲਫ ਰਿਫਲੈਕਸ਼ਨ ਵੀ ਜ਼ਿਆਦਾ ਦਿੰਦੇ ਆ ਕਿਆ ਬਾਤ ਹੈ ਦੈਟਸ ਸੱਚ ਅ ਗੁੱਡ ਪੁਆਇੰਟ ਕਿਉਂਕਿ ਕਈ ਵਾਰ ਇਸ ਤਰ੍ਹਾਂ ਹੁੰਦਾ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ ਉਹ ਤੁਹਾਡੇ ਪੱਖ ਦੀ ਗੱਲ ਕਰਦੇ ਰਹਿੰਦੇ ਆ ਉਹ ਤੁਹਾਡੀਆਂ ਗਲਤੀਆਂ ਨੂੰ ਵੀ ਕਹਿੰਦੇ ਕਿ ਨਹੀਂ ਇਹ ਗਲਤੀ ਨਹੀਂਗੀ ਤੇ ਤੁਸੀਂ ਸੋਚਦੇ ਹੋ ਕਿ ਯੂ نو ਵਾਟ ਆਈ ਐਮ ਦ ਵਿਕਟਮ ਸੋ ਦ ਕਾਉਂਸਲਿੰਗ ਇਜ਼ ਰੀਅਲੀ ਗੁੱਡ ਫॉर दैट ਨਿਊਟਰਲ ਤੇ ਇਹਦੇ ਵਿੱਚ ਜਦੋਂ ਤੁਹਾਡੇ ਕੋਈ ਕਿਸੇ ਤੁਸੀਂ ਕਾਉਂਸਲਿੰਗ ਕਰਦੇ ਹੋ ਉਹਨਾਂ ਦੇ ਕੋਈ ਨਾ ਕੋਈ ਰਿਜ਼ਲਟਸ ਅੱਛੇ ਆਉਂਦੇ ਆ ਦੇ ਕਮ ਆਊਟ ਆਫ ਦੈਟ ਔਰ ਬੈਟਰ ਉਹਨਾਂ ਦੀ ਜ਼ਿੰਦਗੀ ਜਿਉਂਦੇ ਆ ਬਹੁਤ ਸਾਰੇ ਰਿਸ਼ਤੇ ਬਚਾਏ ਜਾ ਸਕਦੇ ਹੁੰਦੇ ਆ ਚੰਗੇ ਤੇ ਇਹਦੇ ਵਿੱਚ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ when there is a success story behind it Oh, I've success story hunda ke you know in like something that I feel like is so simple apa jade no conflict jade badi ho jandi hai right and so when people are coming in mainu kehdende ke like yeah things have really changed I feel like that's right ke anybody actually
can get out of it. Anybody Achha जो ji. चाਹੁੰਦੇ ਆ ਕਰਨ ਨੂੰ, they can do it, and it's simply just having conversation ਕਿਸੇ neutral ਦੇ ਨਾਲ, right? Like somebody ਜਿਹੜਾ ਤੁਹਾਨੂੰ judge ਨਹੀਂ ਕਰਦਾ, ਤੁਸੀਂ ਆਪਣੇ ਆਪ ਨੂੰ comfortable feel ਕਰ ਸਕਦੇ ਆ, you feel like ਕਿ like ਤੁਸੀਂ ਥੋੜਾ ਜਿਹਾ relax ਵੀ ਹੋ ਸਕਦੇ ਆ without feeling ਕਿ ਕੋਈ ਮੈਨੂੰ ਏਦਾਂ ਕਹਵੇ ਓਦਾਂ ਕਹਵੇ. Just our whole body ਕਿੰਨੀ like response ਕਿੱਦਾਂ ਦਿੰਦੀ ਆ when you're opening up and making an impact ਤੁਹਾਡੀ life 'ਚ. ਕਿਆ ਬਾਤ ਹੈ, ਥੈਂਕ ਯੂ ਸੋ ਮਚ ਅਮਨ. Yeah. ਚੰਗਾ ਲੱਗਿਆ ਗੱਲਬਾਤ ਤੁਹਾਡੀ ਸੁਣ ਕੇ, ਜਾਣ ਕੇ ਕਿ ਕਾਉਂਸਲਿੰਗ ਕਿਵੇਂ ਸਾਨੂੰ ਬੈਟਰ ਹੋਣ ਦੇ ਵਿੱਚ, ਇੰਪਰੂਵ ਹੋਣ ਦੇ ਵਿੱਚ, ਜੇਕਰ ਕੋਈ ਸਥਿਤੀ ਸਾਡੀ ਜਿਹਦੇ 'ਚ ਅਸੀਂ ਫਸੇ ਹਾਂ ਤਾਂ ਕਿਵੇਂ ਮਦਦ ਕਰ ਸਕਦੀ ਹੈ. ਇੱਕ ਵਾਰੀ ਫਿਰ ਆਪਣਾ ਨੰਬਰ ਦੱਸ ਦੇਣਾ. Yeah, definitely. So 780-953-6837 or website breathecounselling.ca ਉੱਤੇ ਤੁਸੀਂ email ਵੀ ਕਰ ਸਕਦੇ ਆ. ਥੈਂਕ ਯੂ ਸੋ Oh, ਮਚ. thank you very much. ਠੀਕ ਹੈ ਜੀ, ਅਗਲੇ ਤੋਂ ਅਗਲੇ ਮੰਗਲਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ. Yes, perfect. ਥੈਂਕ ਯੂ ਸੋ ਮਚ. Thank you. ਜੀ.